आज तेरी वीडियो बनूं हैं? गिव इट टू मी। हाँ जी, हाँ जी भाई, की हाल थोड़े सारे का? होप करता सारे जने वधिया होंगे। सो अज की वीडियो बननी हैगी अपनी निमो दे नाल। यह वीडियो तो तुसी बहुत ज़्यादा जाने ने बेसब्री ने इंतजार किया। बहुत सारे बंदे पुछते सके भी हाँ जी भाजी कुत्तियां दा की खर्चा, कैनेडा दे विच तुसी कुत्तियां रखिया, लोग साढ़े तो इतने अपना नहीं खर्चा चुकया जाता, तो तुसी कुत्तियां दा किद्दां स्टूडेंट टाइम दे विच इतने सामभदे पे हैगे आ। तो अज की यह वीडियो दे विच आपां सारा कुछ दसांगे निमो दे बारे भी, इहदा की खर्चा हैगा आ, मंथली की एक्सपेंस हैगा आ, तो इहनू कित्थों लैके आ सकदे आ, तो इत्थे की कहिंदे ने जद लैके आना हैगा कैनेडा दे विच कुत्ता लैणा किदा लेना, ब्रीडर तो लेना है या डॉक्टर के की खर्चे है, यदि इंश्योरेंस किदा है या हिसाब किताब सारा ए टू जेड दसांगे। यह वीडियो शुरू करने तो पहला तुसी मेरे चैनल कर दिओ सबसक्राइब, वीडियो कर दिओ लाइक, इंस्टाग्राम के उत्ते जो नहीं है इंस्टाग्राम के उत्ते ऐड हो जाओ, क्योंकि वो डेली बेसिस के उत्ते अपलोड वीडियो वधिया तरीके कंटेंट हुंदा रहिंदा है। सो आप जाना 2-3 महीने नूं इंडिया अपना लख सबसक्राइबर हो गया तो वारे नहरे हो जूगे। उस तो बाद निमो नूं भी आप इंडिया लेके आवांगे। तुसी सारे चैनल कर दिओ सबसक्राइब, तो अगे वीडियो के बने रहो तो सारिया गल्लां सुनो। ओ देखो घर दे विच सोनी साहब बैठे हुए पढ़ते पे ने। निमो जाके तां घर यार आइल्स दी तैयारियां हो रही ने यार। देखो यूट्यूब दे उत्ते फिर थोनू थोड़ा जा घर दिखाना जिथे निमो रही है, फिर उन्होंने बंदे मिलाना जिन्होंने निमो तंग करती है, फिर उस तो बाद टॉयज एदा खाना ए टू जेड एदा सारा कुछ दिखाने, फिर सोनी साहब नाल बैठ के अज इहदे बारे निमो दे बारे वीडियो बनाने आ जो जो थोनू पहला दसिया। हाँ देखो जी इतने निमो का यही टेबल है, इतने खड़ी होंगी है तो हाँ देखो बार आ देखो जी ये है साडा घर, ये आ जाती सब तो पहला किचन। देखो लोग कहते भी मुंडे सफाई नहीं रखते है, अब मुंडे ने चमकाया पिया सारा कुछ देखो है निमो इदा ही है, ये बावजूद होने के सार भी आ देखो आ अपना स्टडी एरिया आ जाता है, लाइट आ जाए ने इतने लगिया, आप मैं कंबल धोता हुआ सी टीवी लग्या हुआ है आ निमो निमो इतने बह के था सारे कुर्सी के उत्ते चलो सिट, वेरी गुड, ये अंग्रेजी भी समझती है ना, चलो कमन आ जा रो गया हूँ आ जा वापस इधर दोबारा इतने बैठ सेठ, वेरी गुड वेरी गुड, आया नीचे रो गया आ जा दोबारा इधर उत्ते बैठ सेठ फिर समझ गई निमो जप मार आ देखो ये अपनी निमो ने की कीती है वधिया प्लस टू की हुई है, प्लस टू है निमो इदा ही है, दस दे सारों के मैं 12वीं तक पढ़ी हुआ, तो फिर उस तो बाद मैं कनेडा के स्कूल के एडमिशन मिली हुई थी। वाओ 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 वाह भज गई हूँ खिड़की दे मोहरे, देखो चल उत्थे दोबारा बैठ चलो सिट चल आया जंप कर पिछे हाँ देखो ये फोटो वाला पोज है, इदा सैल्फी खिंच दी इदा सैल्फी बापर ना तार दी सैल्फी के चक्कर इदा घेड़ी भी चढ़ी होंगी तो इन इदा इदा झूठ देने पैंदे, देखो थानू शीशे दे विचों दिखाना देखो पिछे कि फड़िया होया देखो चलो हम नीचे उतरो इतने चलो आ सब तो पहला सोनी साहब निमो तंग कर दी है, अच्छा कितनी प्यारी है जान नालो भी प्यारी है अच्छा है निमो इदा ही है चल आज उपर समन नाम लाइए चलो आज समन कुछ लिए अच्छा चलो आज इधर नहीं इधर नहीं इधर चलो चलो समन को आज
ਉਹ ਦੇਖੋ ਸਮਨ ਦਾ ਕਮਰਾ ਜੀ ਆ ਵੀਡੀਓ ਦੇਖਦਾ ਹੋਇਆ ਆ ਚਪੇਟ ਮਾਰੀ ਕਿਆ ਬਾਤ ਹੈ ਕਿੱਧਰ ਗਈ ਓਹੋ ਤੁਸੀਂ ਪਾਣੀ ਪੀਣਾ ਆ ਚਲੋ ਠੀਕ ਹੈ ਆ ਦੇਖੋ ਜੀ ਇਹ ਸਾਡੇ ਬਾਥਰੂਮ ਦੇ ਵਿੱਚ ਇੱਥੇ ਇਹ ਪਾਣੀ ਪੀਂਦੀ ਹੈ ਮੈਡਮ ਇਹਨੂੰ ਦੇਣਾ ਕਿੱਦਾਂ ਹੁੰਦਾ ਪਾਣੀ ਆ ਦੇਖੋ ਇਹ ਔਨ ਕਰਕੇ ਇੱਦਾਂ ਬੁੱਕ ਦੇ ਵਿੱਚ ਇੱਦਾਂ ਪਾਣੀ ਦੇਣਾ ਹੁੰਦਾ ਹੁਣ ਮੈਂ ਸਮਨ ਨੂੰ ਬੁਲਾ ਸੋਨੀ ਨੂੰ ਬੁਲਾਉਣਾ ਇਹਨੂੰ ਪਾਣੀ ਦੇਣ ਲਈ ਉਹ ਸੋਨੀ ਆਈ ਉੱਪਰ ਆ ਕੈਮਰਾ ਫੜੀ ਆਹ ਦੇਖੋ ਜੀ ਇਹ ਮੇਰਾ ਕਮਰਾ ਹੈਗਾ ਆ ਥੋੜ੍ਹਾ ਮੈਸ ਹੋਇਆ ਪਿਆ ਆ ਪਿਛਲੀ ਵਾਰ ਵੀ ਕੀਤਾ ਸੀ ਵੀਡੀਓ ਔਨ ਕਰ ਮੈਂ ਇਹਨੂੰ ਔਨ ਕਰਕੇ ਦਿੱਤੀ ਪਤੰਦਰ ਨੇ ਆਫ ਕਰਕੇ ਵੀਡੀਓ ਬਣਾਈ ਆ ਚੱਲ ਮੋਹਨ ਯੂ ਵਾਂਟ ਟੂ ਡਰਿੰਕ ਵਾਟਰ ਚਲੋ ਆਜੋ ਉੱਪਰ ਆਜੋ ਵਾਟਰ ਪੀਣ ਚੱਲੀਏ ਆ ਫੜੋ ਹੁਣ ਆਜੋ ਵੀਡੀਓ ਬਣਾਓ ਪਾਣੀ ਪੀਣ ਦੇ ਵੀ ਕਿੱਦਾਂ ਪੀਂਦੀ ਹੈ ਘਰੇ ਚੜ੍ਹਨਾ ਜੀ ਨਹੀਂ ਦਿੰਦੇ ਹੈਗੇ ਸਾਲੇ ਮੈਨੂੰ ਨਿਮੋ ਪਾਣੀ ਪੀਣਾ ਉਹਦਾ ਹੁਣ ਢਿੱਡ ਭਰ ਗਿਆ ਪਹਿਲਾਂ ਇਹਨੂੰ ਲੀਟਰ ਪਾਣੀ ਪਿਲਾ ਤਾ ਆ ਫੜੋ ਹੁਣ ਨਾ ਉਹਨੂੰ ਮੱਤ ਦਾ ਆ ਦੇਖੋ ਆ ਆ ਨਿਮੋ ਦਾ ਜਿਹੜਾ ਹੈਗਾ ਫੇਵਰੇਟ ਟੋਏ ਆਖੀ ਦਾ ਇਹ ਇਹਦੇ ਨਾਲ ਖੇਡਦੀ ਹੋਈ ਆ ਹੋਰ ਨਿਮੋ ਕਰ ਇੱਥੇ ਚੜ ਕੇ ਪਾਣੀ ਪੀਂਦੀ ਹੈ ਬਾਥਰੂਮ ਦੇ ਵਿੱਚ ਆ ਦੇਖੋ ਹੁਣ ਪਤਾ ਨੀ ਪਾਣੀ ਪੀਊ ਕਿ ਨਹੀਂ ਪੀਊ ਪਹਿਲਾਂ ਤਾਂ ਪੀਜਾ ਸੀਗਾ ਇਹਨੇ ਲੀਟਰ ਫਿਰ ਬਾਥਰੂਮ ਵੀ ਕਰੇ ਸੀਗੀ ਆਹ ਪਾਣੀ ਪੀ ਲੈ ਕਮ ਆਨ ਓਏ ਇਧਰ ਓਏ ਨਿੰਮੋ ਦਾ ਪਿੰਜਰਾ ਆ ਜਿਹਨੂੰ ਇੰਗਲਿਸ਼ ਕਹਿੰਦੇ ਕੇਜ ਠੀਕ ਹੈ ਜੀ ਆਹ ਨਿੰਮੋ ਦੀ ਬਰਬਰੀ ਦੀ ਜਿਹੜੀ ਹੈਗੀ ਆ ਇਹ ਰੱਸੀ ਹੈ ਜਿਹੜਾ ਉਹ ਕੀ ਕਹਿੰਦੇ ਹੁੰਦੇ ਪਟਾ ਹੈ ਨਾ ਇਹ ਮੈਂ ਪਾਇਆ ਨੀ ਹੈਗਾ ਪਾ ਕੇ ਦਿਖਾ ਆਪਣੇ ਆਪਣੀ ਭਾਗ ਇਹ ਨਿੰਮੋ ਦਾ ਆਈਡੈਂਟੀਫਿਕੇਸ਼ਨ ਨੰਬਰ ਹੈ ਆਈਡੀ ਕਾਰਡ ਜਿਹਨੂੰ ਕਹਿੰਦੇ ਹੈਗੇ ਨੇ ਇਹਦੇ ਵਿੱਚ ਲਿਖਿਆ ਹੋਇਆ ਵੀ ਨਿੰਮੋ ਦੇ ਕਿੰਨੀਆਂ ਵੈਕਸੀਨ ਲੱਗ ਗਈਆਂ ਕਦੋਂ ਲੱਗੀ ਹੈਗੀ ਆ ਓਨਰ ਆਫ ਕਿਹਦਾ ਆ ਮੇਰਾ ਨੰਬਰ ਲਿਖਿਆ ਹੋਇਆ ਆ ਕਿੰਨੇ ਕਿਲੋ ਦੀ ਹੈਗੀ ਆ ਇਹਦਾ ਡੇਟ ਆਫ ਬਰਥ ਲਿਖਿਆ ਹੋਇਆ ਆ ਸਾਰਾ ਕੁਛ ਲਿਖਿਆ ਹੋਇਆ ਠੀਕ ਹੈ ਜੀ ਫਿਰ ਉਸ ਤੋਂ ਬਾਅਦ ਦੇ ਵਿੱਚ ਹੁਣ ਨਿੰਮੋ ਦੇ ਕੋਲ ਕੀ ਕੀ ਗਿਫਟ ਹੋ ਗਈ ਕੀ ਬਾਤ ਤੋਂ ਬੰਦ ਦੇਖੀ ਕਿ ਨਿੰਮੋ ਅੱਜ ਮੈਂ ਆਪਣੇ ਗਿਫਟ ਦਾ ਵੈਸੇ ਤਾਂ ਇਹ ਹਮੇਸ਼ਾ ਯੂਜ਼ ਕਰਦੀ ਹੀ ਰਹਿੰਦੀ ਹੈ ਪਰ ਆ ਨਿੰਮੋ ਦਾ ਹੈਗਾ ਪਟਾ ਉਹ ਸੋਰੀ ਖੇਡਣ ਇੱਧਰ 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 ਆ ਦੇ ਅਤੇ ਪਹਿਲਾਂ ਤਾਂ ਇਹਦੇ ਨਾਲ ਬਹੁਤ ਖੇਡਦੀ ਹੁੰਦੀ ਸੀਗੀ ਅਤੇ ਹੁਣ ਨਹੀਂ ਇਹ ਖੇਡਦੀ ਹੈਗੀ ਅੱਜ ਕੱਲ੍ਹ ਅਤੇ ਕਿਉਂਕਿ ਹੁਣ ਇਹਨੂੰ ਹੋਰ ਚੀਜ਼ਾਂ ਬਥੇਰੀਆਂ ਮਿਲ ਗਈਆਂ ਨੇ ਖੇਡਣ ਨੂੰ ਆ ਰਹੀ ਹੈ ਨਾ ਨਿੰਮੋ ਪੂਰੀ ਵੀ ਹਾਂ ਲੈ ਅਤੇ ਉਸ ਤੋਂ ਬਾਅਦ ਦੇ ਵਿੱਚ ਇਹ ਨਿੰਮੋ ਦੀ ਛੋਟੇ ਹੁੰਦੇ ਦੀ ਰੱਸੀ ਜਿਹੜੀ ਸੀਗੀ ਇਹ ਬਾਲ ਇਹਦੇ ਬਾਹਰ ਵਾਲੀ ਖੁੰਗੀ ਇਹ ਕੰਢਿਆਂ ਵਾਲਾ ਪਟਾ ਇਹਦਾ ਅਤੇ ਇਹ ਵੀ ਇਹ ਪਟਾ ਇਹਦਾ ਇਹ ਰੱਸੀ ਆਹ ਵੀ ਰੱਸੀ ਇਹ ਸਪੈਸ਼ਲ ਕੰਘੀਆਂ ਇਹਦੀਆਂ ਅਤੇ ਇਸ ਤੋਂ ਇਲਾਵਾ ਹੋਰ ਵੀ ਇਹਦੀਆਂ ਇਹਦੇ ਇਹਦੇ ਕੋਲ ਕਿੰਨੇ ਸਾਰੀਆਂ ਚੀਜ਼ਾਂ ਨੇ ਪਰ ਇਹ ਇਹਦਾ ਤੌਲੀਆ ਨਿੰਮੋ ਦਾ ਅਤੇ ਬਸ ਸੋ ਇਹ ਇਹਦੀਆਂ ਸਾਰੀਆਂ ਚੀਜ਼ਾਂ ਅਤੇ ਹੁਣ ਇਹ ਬਾਹਰ ਬਾਥਰੂਮ ਬੂਥਰੂਮ ਵੀ ਜਾਂਦੀ ਹੈਗੀ ਹੈ ਇਹਨੂੰ ਆਪਾਂ ਇੱਥੋਂ ਇੱਦਾਂ ਹੀ ਭੇਜ ਦਈਦਾ ਹੈ ਆਪਣੇ ਆਪ ਹੀ ਕਰ ਜਾਂਦੀ ਹੈ ਇਹਦੇ ਆਹ ਸਪੈਸ਼ਲ ਕਾਲਰ ਲੱਗਿਆ ਹੋਇਆ ਉਤਾਰਤਾ ਹੁਣ ਉਹ ਕਾਲਰ ਦੇ ਨਾਲ ਰਿਮੋਟ ਵੀ ਲੱਗਿਆ ਹੁੰਦਾ ਉਹਦੇ ਬਾਰੇ ਤੁਹਾਨੂੰ ਬਾਅਦ ਦੱਸਾਂਗੇ ਕਰੋ ਕੋਈ ਨਹੀਂ ਹੁਣ ਆਇਓ ਸੁਣ ਸਾਹਿਬ ਆਇਓ ਆਪਾਂ ਬੈਠ ਕੇ ਇਹ ਤਾਂ ਦੱਸਦੇ ਹਾਂ ਕੀ ਐਕਸਪੈਂਸ ਹੈਗਾ
खेडदी है देखो ना वढ़दी है आनिमो बॉल लो सेट कैच ਆ ਵੱਡੀ ਬੋਲ ਆ ਤਾਂ ਨੀਚੇ ਦੀ ਤੋਂ ਕੈਚ ਹੁੰਦੀ ਨਿਮੋ ਆ ਜਾ ਸਿਟ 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 ਕੈਚ ਕਰ ਲੈਂਦੀ ਹੈ ਵੈਸੇ ਇਹ ਵੀ ਕੈਚ ਆਹ ਇਹਦੀ ਜਿਹੜੀ ਹੱਡੀ ਆ ਆ ਦੇਖੋ ਐਦਾਂ ਇਹਨੇ ਗੋਲ ਗੋਲ ਸਾਰੇ ਘਰ ਚ ਘੁੰਮੀ ਜਾਣਾ ਆ ਆ ਦੇਖੋ ਇਹ ਨਿੰਮੋ ਦੀ ਇੱਕ ਹੱਡੀ ਆ ਦੂਜੀ ਹੱਡੀ ਪਤਾ ਨਹੀਂ ਕਿੱਥੇ ਗਈ ਹੋਈ ਆ ਦੂਜੀ ਹੱਡੀ ਨੀਚੇ ਹੱਡੀ ਦਿੱਤੀ ਹੋਈ ਆ ਹੈ ਹਾਫ ਕਰ ਰੱਖੀ ਆ ਇੱਕ ਹੋਰ ਵੀ ਆ ਇਹ ਤਾਂ ਇਹਦਾ ਉਹ ਖਾਣ ਵਾਲਾ ਇੱਕ ਹੋਰ ਵੀ ਸੀ ਹੱਡੀ ਇਹਦੀ ਪਤਾ ਨਹੀਂ ਕਿੱਥੇ ਆ ਨਿੰਮੋ ਦਾ ਬੋਰਾ ਹੈਗਾ ਆ ਰੋਟੀ ਵਾਲਾ ਆਹ ਬੋਰਾ ਖਾਂਦੀ ਹੈ ਉਧਰ ਬੈਠੀਏ ਆਹ ਭਈਆ ਹੱਡੀ ਨਿੰਮੋ ਦੀ ਇਹ ਨਿੰਮੋ ਦੀ ਫੇਵਰੇਟ ਹੱਡੀ ਆ ਇਹ ਹੈਗੀ ਆ ਚਿਕਨ ਵਾਲੀ ਉਹ ਜਿਹੜੀ ਦੂਜੀ ਸੀਗੀ ਉਹ ਪਈ ਆ ਆਹ ਵਾਲੀ ਇਹ ਹੈਗੀ ਬੀਫ ਵਾਲੀ ਨਿੰਮੋ ਖਾ ਲਓ ਹੁਣ ਪੁਰਾਣੀ ਹੋ ਗਈ ਨਾ ਧੋ ਕੇ ਦੇਣ ਵਾਲੀ ਆਏ ਨੇ ਸਾਰੀ ਇੱਕ ਦਿਨ ਦੇ ਵਿੱਚ ਦੋ ਦਿਨਾਂ ਦੇ ਵਿੱਚ ਖਰਾਬ ਕਰਤੀ ਇਹ ਹੱਡੀ ਹੁਣ ਤਾਂ ਵਾਲ ਵੂਲ ਹੀ ਇਹਦੇ ਲੱਗ ਗਏ ਆਪਦੇ ਹੁਣ ਨਵੀਂ ਲੈ ਕੇ ਦੇਣ ਵਾਲੀ ਹੋਈ ਆ ਇੱਦਾਂ ਹੀ ਆ ਹੈਨਾ ਦੱਸੋ ਸੋ ਇੱਥੇ ਆਪਾਂ ਬੈਠ ਗਏ ਆ ਆਪਣੀਆਂ ਡਿਗਰੀਆਂ ਦੇ ਮੋਹਰੇ ਉਹ ਦੇਖੋ ਅੱਜ ਨੇ ਅਸੀਂ ਘਰ ਚ ਰਹਿੰਦੇ ਸਾਡੀਆਂ ਡਿਗਰੀਆਂ ਹੈਗੀਆਂ ਨੇ ਤੇ ਇੱਥੇ ਬੈਠ ਕੇ ਹੁਣ ਆਪਾਂ ਨਿੰਮੋ ਦੀ ਵੀਡੀਓ ਬਣਾਉਂਦੇ ਬੈ ਬੱਦ ਕਰਸੀ ਵੀ ਨਾ ਯਾਰ ਕਿੱਥੋਂ ਆ ਰਹੀ ਹੈ ਆ ਦੇਖੋ ਇਦਾਂ ਵੀ ਇਹ ਕਰਦੀ ਹੈਗੀ ਆ ਉਧਰ ਨੂੰ ਮੁਗਾ ਕੇ ਤੇਰੀ ਇੰਟਰਵਿਊ ਹੋਣੀ ਹੈ ਉਧਰ ਉਧਰ ਮੁਗਾ ਕੇ ਬੈਠੋ ਤੋ ਉਧਰ ਮੁਗਾ ਕੇ ਐਦਾਂ ਏ ਕਾਲ ਬੈ ਜਾ ਪੱਕੇ ਦੇ ਮੋਤੇ ਟੇਬਲ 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 ਦੇ ਉੱਤੇ ਆ ਜਾ ਇੰਨਾ ਸ਼ਰਮਾਈ ਵੀ ਦੁਲਨ ਦੇ ਵਾਂਗੂ ਬੈਠੀ ਐ ਤਾਂ ਹਾਂ ਇੱਧਰ ਆਇਓ ਏ ਇਹ ਨਿੰਮੋ ਟੇਬਲ ਹੀ ਬੜਾ ਹਲਕਾ ਹੈ ਆਇਆ ਬੱਤ ਆਏ फेवरेट कलाकार कौन है थोड़ी फेवरेट एक्ट्रेस कौन है या फेवरेट सिंगर कौन है तो फिर एदा नाम पै गया निम्मो जो कि सोहनी बड़ी है ना तो हुण बाकी सारे तुसीं कमेंटा दे विच दस्सो कि एदा नाम सोच के रखिया होया ਅਤੇ ਬਾਕੀ ਦੇਖੋ ਕੈਮਰੇ ਨਾਲ ਕਿੱਦਾਂ ਦੇਖਦੀ ਪਈ ਹੈ ਫੋਕਸ ਦੇ ਨਾਲ ਹੈ ਨਾ ਜੀਭ ਕਿੱਦਾਂ ਇਹਦੀ ਹੈਗੀ ਆ ਲੰਬੀ ਉੱਪਰ ਜਾਣਾ ਟੇਬਲ ਕੰਪਿਊਟਰ ਚਲਾਉਣਾ ਮੇਰਾ ਕੰਪਿਊਟਰ ਚਲਾਉਣਾ ਆ ਲੈ ਇੱਥੇ ਕੰਮ ਮੇਰੇ ਉੱਤੇ ਨਾ ਝੀਠਾ ਮਾਰਦੀ ਤੇਰੇ ਨਾਲੋਂ ਮਹਿੰਗਾ ਹੈ ਵੈਸੇ ਬਹਿ ਯਾਰ ਨਿੰਮੋ ਯਾਰ ਸੋ ਦੇਖੋ ਜੀ ਹੁਣ ਇਹਦਾ ਆਪਾਂ ਦੱਸਾਂਗੇ ਸਾਰਾ ਹਿਸਾਬ ਕਿਤਾਬ ਨਿੰਮੋ ਦਾ ਖਰਚਾ ਪਾਣੀ ਠੀਕ ਹੈ ਨਿੰਮੋ ਸੈੱਟ ਹੋਇਆ ਸੈੱਟ ਬਹਿ ਗਈ ਇਹਨੂੰ ਆਏ ਅੱਖਾਂ ਅੱਖਾਂ ਦੇ ਨਾਲ ਅੱਖਾਂ ਮਤਲਬ ਗੁੱਸਾ ਕਰਨਾ ਪੈਂਦਾ ਇਹਨੂੰ ਲੰਮੀ ਪੈ ਜਾ ਪਰ ਇਹਨੂੰ ਲੰਮੀ ਪੈਣ ਦਾ ਨਹੀਂ ਪਤਾ ਸੋ ਜਦੋਂ ਇਹ ਬਹਿੰਦੀ ਹੈ ਨਾ ਤਾਂ ਇਹਦੇ ਪੈਰ ਖਿੱਚਦੇ ਹੀ ਦੇਖਦਾ ਫਿਰ ਇਹ ਲੰਮੀ ਪੈ ਜਾਂਦੀ ਹੈ ਸੋ ਹੁਣ ਆਪਾਂ ਸ਼ੁਰੂਆਤ ਕਰਾਂਗੇ ਸੋ ਅਸੀਂ ਦੋਨੋਂ ਲੈ ਕੇ ਆਏ ਸੀ ਨਹੀਂ ਮੈਂ ਤਾਂ ਸਮਨ ਲੈ ਕੇ ਆਇਆ ਸੀ ਅਸੀਂ ਇਹਨੂੰ ਲੈ ਕੇ ਆਏ ਸੀ ਨਾਇਗਰਾ ਫਾਲ ਤੋਂ ਨਾਇਗਰਾ ਫਾਲ ਦੇ ਬਰੀਡਰ ਤੋਂ ਅਤੇ ਕਿੰਨੇ ਦੀ ਪਈ ਜਿਹੜਾ ਇੱਥੇ ਨੋਰਮਲ ਕੁੱਤਾ ਹੈਗਾ ਆ ਉਹਦੇ ਜਿਹੜਾ ਰੇਂਜ ਹੈਗਾ ਆ ਉਹ ਤਕਰੀਬਨ 1500 1600 1100 1200 2000 2500 3000 ਇੱਦਾਂ ਵੱਧਦੇ ਰਹਿੰਦੇ ਹੈਗੇ ਨੇ ਸੋ ਜਿਹੜੀ ਇਹ ਹੈਗੀ ਹੈ ਆਪਾਂ ਲੈ ਕੇ ਆਏ ਸੀ ਤਕਰੀਬਨ 1300-1400 ਦੀ ਅਤੇ ਉਸ ਤੋਂ ਬਾਅਦ ਦੇ ਵਿੱਚ ਉਹਨਾਂ ਨੇ ਸਾਨੂੰ ਇਹਦਾ ਪੱਟਾ ਦਿੱਤਾ ਸੀਗਾ ਛੋਟੀ ਹੀ ਸੀਗੀ ਜਦੋਂ ਦਿੱਤੀ ਅਤੇ ਪ੍ਰੋਗਰਾਮ ਮੇਰਾ ਇੱਦਾਂ ਬਣਿਆ ਮੈਂ ਕੰਮ ਦੇ ਉੱਤੇ ਸੀਗਾ ਮੇਰਾ ਇੱਕਦਮ ਖਿਆਲ ਆਇਆ ਮੈਂ ਯਾਰ ਕੁੱਤਾ ਲੈ ਕੇ ਆਈਏ ਘਰ ਸਾਰੀ ਦਿਨ ਬੋਰ ਹੁੰਦੇ ਰਹਿੰਦੇ ਹਾਂ ਕੰਮ ਉਦੋਂ ਕੋਈ ਸੀਗਾ ਨਹੀਂ ਮੇਰਾ ਨਵਾਂ ਨਵਾਂ ਕੰਮ ਲੱਗਿਆ ਸੀਗਾ ਕਿਉਂਕਿ ਘਰ ਪਹਿਲਾਂ ਬੋਰ ਹੁੰਦੇ ਸੀਗੇ ਅਤੇ ਸ਼ਾਮ ਨੂੰ ਬੰਦੇ ਨਾਲ ਕੰਮ 'ਤੇ ਗੱਲ ਕੀਤੀ ਮੈਂ ਕਿਹਾ ਵੇਅਰ ਆਰ ਯੂ ਕਹਿੰਦਾ ਇੱਥੇ ਨਾਗਰਾ ਫਾਲ ਮੈਂ ਕਿਹਾ ਵੀ ਅੱਛਾ ਮੈਂ ਕਿਹਾ ਡਿਸਕਾਊਂਟ ਕਰ ਮੈਂ ਕਿਹਾ ਵੀ ਆਪਾਂ ਤੇਰੇ ਕੋਲ ਹੁਣੀ ਆਏ ਨੇ 6-7 ਵਜੇ ਮੇਰਾ ਕੰਮ ਮੁੱਕਿਆ ਆਹ ਘੰਟੇ ਨੂੰ ਨਾਗਰਾ ਫਾਲ ਆ ਇੱਧਰੋਂ ਟੋਰਾਂਟੋ ਤੋਂ ਇੱਧਰੋਂ ਗਏ ਸਿੱਧਾ ਨਾਗਰਾ ਫਾਲ
ਆਪਾਂ ਫਿਰ ਨਿੰਮੋ ਨੂੰ ਅਡੋਪਟ ਕਰ ਲਿਆ। ਅਡੋਪਟ ਤਾਂ ਕੁਛ ਨਹੀਂ ਹੁੰਦਾ ਇੱਥੇ, ਜੇ ਆਪਾਂ ਕਿਸੇ ਬਰੀਡਰ ਤੋਂ ਲੈ ਕੇ ਆਉਂਦੇ ਉਹਨੂੰ ਉਹਦੀ ਮੰਗੀ ਹੋਈ ਰਕਮ ਦਿਓ ਅਤੇ ਉਸ ਤੋਂ ਬਾਅਦ ਦੇ ਵਿੱਚ ਕੁੱਤਾ ਲੈ ਜਾਓ। ਜੇ ਆਪਾਂ ਅਡੋਪਸ਼ਨ ਸੈਂਟਰ ਤੋਂ ਲੈ ਕੇ ਆਉਂਦੇ ਉਹ ਤੁਹਾਡਾ ਘਰ ਘੁਰ ਦੇਖਦੇ ਆ ਵੀ ਵਧੀਆ ਆ, ਖੇਡਣ ਨੂੰ ਵਧੀਆ, ਕੁੱਤੇ ਉੱਥੇ ਜਾ ਕੇ ਹੈਪੀ ਰਹਿਣਗੇ ਜਾਂ ਨਹੀਂ ਰਹਿਣਗੇ, ਫਿਰ ਉਹਦਾ ਉਹ ਹਿਸਾਬ ਕਿਤਾਬ ਹੁੰਦਾ। ਪਰ ਜੇ ਆਪਾਂ ਲੈਂਦੇ ਅਡੋਪਸ਼ਨ ਬਰੀਡਰ ਤੋਂ ਤਾਂ ਜੋ ਵੀ ਰੇਟ ਦੇ ਹਿਸਾਬ ਨਾਲ ਤੁਹਾਡੀ ਡੀਲ ਹੁੰਦੀ ਆ ਤਾਂ ਤੁਸੀਂ ਕਰ ਸਕਦੇ ਹੋ। ਤਾਂ ਫਿਰ ਇਹ ਦੇਖੋ ਉੱਥੇ ਉੱਥੋਂ ਲੈ ਕੇ ਆਏ ਆ, ਜੀਵ ਕੱਢ ਕੇ ਦਿਖਾ ਹੁਣ ਦੌਰੇ ਨੂੰ। ਅਤੇ ਇਹ ਮਤਲਬ ਹੈਗੀ ਵਧੀਆ, ਬੜੀ ਵਧੀਆ ਆ। ਸਾਨੂੰ ਪਹਿਲਾਂ ਜਦੋਂ ਇਹ ਆਈ ਉਦੋਂ ਇਹਨੇ ਤੰਗ ਕੀਤਾ ਖਾਸਾ, ਅਤੇ ਇਹਦੇ ਲਈ ਆਪਾਂ ਕੀ ਕਹਿੰਦੇ ਨੇ ਉਦੋਂ ਪਿੰਜਰਾ ਵਗੈਰਾ ਲੈ ਕੇ ਆਏ, ਇਨਵੈਸਟ ਮਾੜਾ ਮੋਟਾ, ਖਾਣਾ ਖੂਣਾ, ਫਿਰ ਉਸ ਤੋਂ ਬਾਅਦ ਇਹਦੇ ਟੀਕੇ ਟੂਕੇ ਲਵਾਉਣੇ, ਸਾਰਾ ਕੁਛ। ਅਤੇ ਪਰ ਹੁਣ ਵੱਡੀ ਹੋ ਗਈ ਹੈ ਤਾਂ ਹੁਣ ਇੰਨਾ ਕੁਛ ਹੈ ਨਹੀਂ ਗਾ, ਸਿਆਣੀ ਵੀ ਹੋ ਗਈ ਆ। ਪਹਿਲਾਂ ਤਾਂ ਮੁੰਡੇ ਹਫ਼ਤਾ ਕੰਮ ਕਰਕੇ ਆਉਂਦੇ ਹੁੰਦੇ ਸੀਗੇ ਘਰੇ, ਆਪਣਾ ਚੈੱਕ ਚੁੱਕ ਉਹਦੀ ਟੇਬਲ 'ਤੇ ਰੱਖ ਦੇਣਾ ਜਿਵੇਂ ਆਦਤ ਪਈ ਆ, ਇਹ ਪਤੰਦਰ ਚੈੱਕ ਪਾੜ ਦਿੰਦੀ ਹੁੰਦੀ ਸੀਗੀ ਉਹਨਾਂ ਦੀ ਤਨਖਾਹ, ਫਿਰ ਉਹਨੂੰ ਦੁਬਾਰਾ ਰੀਇਸ਼ੂ ਕਰਨੇ ਪੈਂਦੇ ਹੁੰਦੇ ਸੀ। ਫਿਰ ਉਸ ਤੋਂ ਬਾਅਦ ਦੇ ਵਿੱਚ ਹੁਣ ਮੇਰੀ ਗੱਡੀ ਦੀ ਆਰ ਸੀ ਵੀ ਇਹਨੇ ਪਾੜੀ ਪਈ ਆ, ਪਰ ਅਤੇ ਗੱਡੀ ਦੀਆਂ ਸੀਟਾਂ ਸੂਟਾਂ ਝਰੀਟਾਂ ਝਰੂਟਾਂ ਛੋਟੇ ਹੁੰਦੇ ਤਾਂ ਮਾਰੀਆਂ ਹੀ ਹੋਈਆਂ ਇਹਨੇ, ਬਟ ਹੁਣ ਵੀ ਵੱਡੇ ਹੋ ਕੇ ਇਹ ਜਰਾਬਾਂ ਨਹੀਂ ਛੱਡਦੀ। ਜਰਾਬਾਂ ਇਹਨੂੰ ਬਹੁਤ ਪਸੰਦ ਹੈ ਖਾਣੀਆਂ, ਹੈ ਨਾ। ਫਿਰ ਇਹ ਜਰਾਬਾਂ ਦੀ ਉਲਟੀ ਕਰ ਦਿੰਦੀ ਹੈਗੀ ਆ ਕਿਸੇ ਦਿਨ, ਉੱਧਰ ਨੂੰ ਆਪਣੀ ਸ਼ਕਲ ਦਿਖਾ ਵੀ ਮੈਂ ਇੱਦਾਂ ਦੀ ਹਾਂ, ਇੱਧਰ ਸਾਡੇ ਵੱਲ ਨੂੰ ਬੈਠ, ਉੱਧਰ ਨੂੰ, ਹਾਂ ਉੱਧਰ ਨੂੰ ਬੈਠ, ਇੱਧਰ ਨੂੰ ਆਪਣਾ, ਇੱਧਰ ਨੂੰ ਚਿੱਤਰ ਘੁਮਾ, ਉੱਧਰ ਨੂੰ ਬੈਠੋ, ਉੱਧਰ ਨੂੰ, ਇੱਧਰ ਨੂੰ ਦੇਖਣਾ ਨਹੀਂ ਉਹਨੇ। ਸੋ ਤਾਂ ਉਸ ਤੋਂ ਬਾਅਦ ਦੇ ਵਿੱਚ ਹੁਣ ਇਹਦਾ, ਹੁਣ ਸੋਨੀ ਸਾਹਿਬ ਆਪਾਂ ਖਰਚਾ ਦੱਸੋ। ਜਦੋਂ ਪਹਿਲਾਂ ਆਏ ਸੀਗੇ ਉਹਦੇ ਇਹਦੇ ਇੱਕ ਟੀਕਾ ਲੱਗਾ ਹੋਇਆ ਸੀਗਾ, ਅਤੇ ਉਸ ਤੋਂ ਬਾਅਦ ਬਾਕੀ ਦੇ ਟੀਕੇ ਅਸੀਂ ਲਵਾਏ ਸੀਗੇ। ਅਤੇ ਉਹ ਟੀਕੇ ਵਾਲਾ ਜਿਹੜਾ ਇਹਦਾ ਕਾਰਡ ਹੈ ਇੱਥੇ ਪਿਆ ਹੋਣਾ, ਮੈਂ ਲੈ ਕੇ ਆਇਆ, ਤੁਸੀਂ ਦੱਸੋ ਇਹਨਾਂ ਉਹਨਾਂ ਨੂੰ, ਮੈਂ ਦੇਖਦਾ ਟੀਕਾ ਦੱਸਦਾ। ਸੋ ਜਿਹੜਾ ਇਹ ਇੰਜੈਕਸ਼ਨ ਵਾਲਾ ਕਾਰਡ ਹੈਗਾ ਆ, ਪਹਿਲਾਂ ਤਾਂ ਆਪਾਂ ਨੂੰ ਦੇਖਣਾ ਪੈਂਦਾ ਹੁੰਦਾ ਆ ਵੀ ਆਲੇ ਦੁਆਲੇ ਕਿਹੜਾ ਡਾਕਟਰ ਹੈਗਾ ਇਹਦਾ ਕੁੱਤਿਆਂ ਦਾ, ਫਿਰ ਜਿਹੜਾ ਵੀ ਆਪਾਂ ਨੂੰ ਡਾਕਟਰ ਮਿਲਦਾ ਹੈ ਉਹਦੇ ਕੋਲ ਜਾ ਕੇ ਇਹਨੂੰ ਰਜਿਸਟਰ ਕਰਾਉਣਾ ਪੈਂਦਾ, ਫਿਰ ਉਸ ਤੋਂ ਬਾਅਦ ਉਹਨੂੰ ਹਿਸਾਬ ਕਿਤਾਬ ਦੇ ਵਿੱਚ ਰੱਖਣਾ ਪੈਂਦਾ ਹੈ ਵੀ ਕਿਹੜਾ ਰੁਕਿਆ ਆ ਜਾਣਾ, ਵਾਪਸ ਹੀ ਆਉਣਾ ਹੈ। ਜਦੋਂ ਇਹਨੂੰ ਕੋਈ ਨਹੀਂ ਨਾ ਦਿਖੇ ਇਹ ਮਗਰ ਭੱਜ ਜਾਂਦੀ ਹੈ, ਸਾਰੀ ਦਿਹਾੜੀ ਘਰ ਦੇ ਵਿੱਚ ਇੱਕ ਦੂਜੇ ਦੇ ਮਗਰ ਹੀ ਹੁੰਦੀ ਹੈ, ਨਹੀਂ ਤਾਂ ਮੇਰੇ ਕਮਰੇ ਦੇ ਵਿੱਚ ਸੌਂਦੀ, ਨਹੀਂ ਤਾਂ ਪਿੰਜਰੇ ਦੇ ਵਿੱਚ ਤਾਂ ਸੌਂਦੀ ਹੈ, ਨਹੀਂ ਤਾਂ ਮੇਰੇ ਬੈੱਡ ਦੇ ਉੱਤੇ ਇਹਦੀ ਜਗ੍ਹਾ ਪੱਕੀ ਹੁੰਦੀ ਹੋਈ ਹੁੰਦੀ ਹੈ। ਅਤੇ ਬਾਕੀ ਹੋਰ ਇਹਦਾ ਜਿਹੜਾ ਮੇਨ ਖਰਚਾ ਹੈਗਾ ਆ ਉਹ ਤਾਂ ਖਾਣੇ ਦਾ ਆ ਰੈਗੂਲਰ ਬੇਸਿਸ ਦੇ ਉੱਤੇ, ਅਤੇ ਇਹਦੇ ਇੰਜੈਕਸ਼ਨਾਂ ਦਾ ਹੈਗਾ ਆ, ਅਤੇ ਘਰ ਦੀ ਸਾਫ਼ ਸਫਾਈ ਦਾ, ਬਸ ਆਹੀ ਮੇਨ ਖਰਚਾ ਹੈ। ਹੋਰ ਇਨਵੈਸਟਮੈਂਟ ਇਹ ਪ੍ਰੋਫਿਟੇਬਲ ਨਹੀਂ ਹੈਗੀ, ਬਟ ਇਹ ਅਗਰ ਇਨਵੈਸਟਮੈਂਟ ਦੇ ਉੱਤੇ ਤੌਰ ਦੇ ਉੱਤੇ ਦੇਖੀਏ ਤਾਂ ਤੁਸੀਂ ਨਾ ਲਓ, ਬਟ ਜੇ ਪਿਆਰ ਦੇ ਤੌਰ ਦੇ ਉੱਤੇ ਦੇਖੀਏ ਤਾਂ ਸਭ ਤੋਂ ਵਧੀਆ ਹੈ। ਠੀਕ ਹੈ, ਹੋਰ ਕਿੱਧਰ ਚੱਲਣੀ ਹੈ? ਅਤੇ ਹੁਣ ਉਸ ਤੋਂ ਬਾਅਦ ਦੇ ਵਿੱਚ ਸੋਨੀ ਸਾਹਿਬ ਆ ਕੇ ਨਾਲ ਨਾਲ ਦੱਸਣਗੇ ਕੀ ਖਰਚਾ ਆਇਆ ਹਰ ਮਹੀਨੇ ਦਾ ਇਹਦਾ। ਕਾਰਡ ਕਿੱਥੇ ਰੱਖਿਆ ਹੈ? ਇਹ ਤੁਸੀਂ ਦੇਖੋ ਉਹ ਜਿਹੜਾ ਇਹਦਾ ਜਿੱਥੇ ਕੋਕੋਨਟ ਵਾਟਰ ਪਿਆ ਇਹਦਾ, ਇੱਥੇ ਉੱਥੇ ਪਿਆ ਹੋਣਾ ਵੀ ਕਾਰਡ ਇਹਦਾ ਜ਼ਰੂਰੀ ਹੁੰਦਾ ਆ। ਸੋ ਇਹ ਜ਼ਰੂਰੀ ਕੀ ਹੁਣ ਇਹਦਾ ਆਇਓ ਫਿਰ ਰਹਿਣ ਦਿਓ, ਉਹਦੇ ਵਿੱਚ ਇਹਦੇ ਬਿੱਲ ਬੁੱਲ ਕਾਗਜ਼ ਪੱਤਰ ਸਾਰੇ ਪਏ ਹੋਏ ਨੇ ਲਿਮੋ ਦੇ, ਤਾਂ ਕਰਕੇ ਉਹ ਮੈਨੂੰ ਸੀਗਾ ਤੁਹਾਨੂੰ ਦਿਖਾ ਦਿੰਦਾ। ਉਹਦੇ ਵਿੱਚ ਟੀਕਿਆਂ ਦਾ ਸਟਿੱਕਰ ਲੱਗਿਆ ਹੋਇਆ ਵੀ ਕਿਹੜਾ ਟੀਕਾ ਲੱਗਿਆ ਕਿਹੜਾ ਟੀਕਾ ਨਹੀਂ, ਉਹ ਕਾਰਡ ਹਮੇਸ਼ਾ ਲੈ ਕੇ ਜਾਣਾ ਪੈਂਦਾ ਹੁੰਦਾ ਬੈੱਡ ਕੋਲ ਜਦੋਂ ਆਪਾਂ ਜਾਣਾ ਹੈਗਾ ਆ ਲੈ ਕੇ। ਹੈ ਮਿਲ ਗਿਆ? ਚੱਲ ਕੋਈ ਨਹੀਂ ਆਜੋ, ਕੋਈ ਨਹੀਂ ਆਜੋ। ਹੁਣ ਇਹਦਾ ਆਪਾਂ ਖਰਚਾ ਪਹਿਲਾਂ ਗੱਲ ਕਰਾਂਗੇ ਨਵਾਉਣ ਦਾ। ਇਹਨੂੰ ਹਰ ਆਪਾਂ ਨੂੰ ਮਹੀਨੇ ਦੇ ਵਿੱਚ ਦੋ ਕੁ ਵਾਰ ਨਵਾਉਣਾ ਪੈਂਦਾ ਆ, ਜਦੋਂ ਆਪਾਂ ਨਵਾਉਂਦੇ ਹਾਂ ਦੋ ਜਾਣੇ ਚਾਹੀਦੇ ਹੁੰਦੇ ਆ। ਸੋ ਦੋ ਜਾਣੇ ਦਾ ਟਾਈਮ ਇਹ ਲੈਂਦੀ ਹੀ ਲੈਂਦੀ, ਅੱਧੇ ਘੰਟੇ ਲਈ ਘੰਟੇ ਲਈ ਇਹਨੂੰ ਪਹਿਲਾਂ 20 ਮਿੰਟ ਪਹਿਲਾਂ ਦੂਰ ਲੈ ਕੇ, ਪਹਿਲਾਂ ਜੇ ਛੋਟੀ ਹੁੰਦੀ ਸੀਗੀ ਉਹਨੂੰ ਅਸੀਂ ਘਰੇ ਟੱਬ 'ਚ ਨਵਾ ਲਈਦਾ ਸੀ, ਹੁਣ ਇਹ ਵੱਡੀ ਹੋ ਗਈ ਆ ਤਾਂ ਕਰਕੇ ਇਹਨੂੰ ਬਾਹਰ ਲੈ ਕੇ ਜਾਣਾ ਪੈਂਦਾ ਆ। ਪੈਟ ਵੈਲੀ ਉੱਥੇ ਸਟੋਰ ਹੈਗਾ ਆ, ਅਤੇ ਜਿੱਥੇ ਕਿ ਇਹਨਾਂ ਦਾ ਖਾਣਾ ਵੀ ਮਿਲਦਾ ਆ, ਉਸ ਤੋਂ ਬਾਅਦ ਦੇ ਵਿੱਚ ਇੱਥੇ ਉਹਨਾਂ ਨੂੰ ਨਵਾਉਣ ਲਈ ਵੀ ਜਗ੍ਹਾ ਬਣੀ ਹੋਈ ਹੈ ਸਪੈਸ਼ਲ, ਅਤੇ ਉੱਥੇ ਇਹ ਟੋਵਲ ਸ਼ੈਂਪੂ ਸ਼ੂੰਪੂ ਜੇ ਉਹ ਸਾਰਾ ਕੁਛ ਦਿੰਦੇ ਨੇ। ਇੱਕ ਘੰਟੇ ਦਾ ਉਹ ਤਕਰੀਬਨ $15 ਲੈਂਦੇ ਨੇ, $11-12 ਅਤੇ ਜੇ ਤੁਸੀਂ ਇਹਨੂੰ ਨਵਾਉਂਦੇ ਹੈਗੇ ਆ, ਅਤੇ ਜਿਵੇਂ ਹੁਣ ਅਸੀਂ ਇਹਨੂੰ ਨਵਾਉਣਾ ਚਾਹੀਦਾ, ਸ਼ੋਵਰ ਸ਼ੁਵਰ ਲੱਗਿਆ ਹੁੰਦਾ, ਸ਼ੈਂਪੂ ਸ਼ੂੰਪੂ ਹੁੰਦਾ ਆ, ਅਤੇ ਇਹਨੂੰ ਚੰਗੀ ਤਰ੍ਹਾਂ ਮਸਾਜ ਕਰਕੇ ਨਵਾ ਦੇਈਦਾ ਇਹਨੂੰ, ਅਤੇ ਉੱਥੇ ਹੋਰ ਵੀ ਕੁੱਤੇ ਆਏ ਹੁੰਦੇ ਨੇ ਨਵਾਉਣ ਵਾਰੀਆਂ ਬੰਨੀਆਂ ਹੁੰਦੀਆਂ ਨੇ, ਅਤੇ ਦੈਟਸ ਆਲ। ਅਤੇ ਮਹੀਨੇ ਦੇ ਵਿੱਚ ਦੋ ਵਾਰ ਨਵਾਉਣ ਦਾ ਖਰਚਾ, ਸ਼ੈਂਪੂ ਪਾਣੀ ਹੋ ਗਿਆ, ਅਤੇ $15 ਉਹ ਲੱਗਦੇ ਹੈਗੇ ਨੇ, ਜੇ ਬਾਹਲੀ ਗੰਦੀ ਹੋ ਜਾਵੇ ਤਾਂ 3 ਵਾਰ, ਨਹੀਂ ਤਾਂ 2 ਵਾਰ ਤਾਂ ਨਹਾਉਂਦੀ ਹੈਗੀ ਹੋਈ ਇਹ ਆਪਣੀ ਮੈਨੂੰ। ਅਤੇ ਉਸ ਤੋਂ ਬਾਅਦ ਦੇ ਵਿੱਚ ਨਹਾਉਣ ਤੋਂ ਬਾਅਦ ਇਹਦਾ ਖਰਚਾ ਹੋ ਗਿਆ, ਜੇ ਇਹਨੂੰ ਆਪਾਂ ਲੈ ਕੇ ਗਏ ਹਾਂ ਵੈੱਟ ਦੇ ਕੋਲ, ਵੈੱਟ ਦੇ ਕੋਲ ਵੈੱਟ ਹੀ ਹੁੰਦਾ ਨਾ, ਹਾਂ ਵੈਟਨਰੀ, ਜੇ ਆਪਾਂ ਉਹਦੇ ਕੋਲ ਲੈ ਕੇ ਜਾਂਦੇ ਹੈਗੇ ਹਾਂ, ਇੱਕ ਵਾਰ ਉਹਦਾ ਮੂੰਹ ਦਿਖਾਈ ਦਾ ਤਕਰੀਬਨ 450 ਨੂੰ ਆਪਾਂ ਨੂੰ ਪੈਂਦਾ ਆ, ਹਾਂ। ਅਤੇ ਮੂੰਹ ਦਿਖਾਈ ਕਿਉਂ? ਜਿਵੇਂ ਹੁਣ ਫੋਰ ਐਗਜ਼ਾਮਪਲ ਇਹ ਬਾਹਲੀ ਖਾਜ ਕਰਨ ਲੱਗ ਪਏ, ਇਹ ਕੁਛ ਖਾਵੇ ਨਾ, ਢਿੱਡ ਖਰਾਬ ਹੋ ਜਾਵੇ,
या डायरिया इनू हो जाए तो या की कहते हैं ये कीड़े कूड़े पै जाए पर हले सौखा ना पाए नहीं कुछ भी सारा सैट आ तो या फॉर एग्जाम्पल यदा हैल्थ चैकअप कराना पै जाए या यदा कोई इंजैक्शन वगैरह ड्यू हो डीवॉर्मिंग करवानी हो सारा हिसाब किताब का खर्चा ये $450 सिर्फ डॉक्टर नूं मिल के ये बारे गलबात कर फिर जे वह छोटी जी गोली दस दे भी हाँ जी ये एक गोली जी हैगी छोटी जी ये 6 महीने चलू और अंदर छोटी जी डब्बी के गोली इन्नी होंगी हैगी डब्बी एड्डी वड्डी होंगी है तो वो जी डब्बी होंगी उ $60 की होगी तो उस पता नहीं कि इन्हें स्पैशल डब्बी हैगी लैनी पैंती होंगी उन्होंने तो वह जी डब्बी हैगी है वो $60-70 की है तो वधिया फिर उन्होंने उस तो बाद लैके नहीं जाइए हाँ तो हूँ यह वैसे डॉक्टर को ले जाने वाली हुई हुई है क्योंकि इंडिया भी जाऊगी यह 2-3 महीने करके इनू फिर लैके जावे बाकी होर उस तो अलावा डॉक्टर यह सारा यदा हैल्थ चैकअप करता ईयर ऊयर चैक करता बुखार बखूर चैक करता सारा ठीक रहा है तो हले तक कोई पर्टिकुलर बीमारी आई नहीं हैगी वधिया है तो हूँ अगर गल करते कुत्ते रखने की इंश्योरेंस कुत्ते इंश्योरेंस बड़ी मैंडेटरी है कनेडा के जो कुत्ते की लत टुट जाए कि खराब हो जाए या एक्सीडेंट हो जाए या कुछ भी कहे दूजा कुत्ता कट लवे बीमारी ला जाए यह सारी इंश्योरेंस कवर होंगी है मैं तो इस वेले गड्डिया दो रखी हुई ने मैं उन्होंने इंश्योरेंस मैं मुश्किल ना भरदा तो खर्चे होर इधर उधर के बथेरे तो फिर मैं लिमो का ध्यान ही रखता या इंश्योरेंस मैं ये नहीं हैगी तो इंश्योरेंस जी हैगी है वह हर महीने की तकरीबन $70 तो लैके $250 तक की हैगी है डिपेंड करता कुत्ता किदा का है वह बीमारियाँ जो उन्होंने ज़्यादा लगती है तो इंश्योरेंस महंगी होंगी है सर कंपनी वालों अपने आप ही तो जे इंश्योरेंस घट हो मतलब हम पता नहीं कितने की घट होती है पर महंगी होंगी ज़्यादातर तो मैं पता नहीं है तो हूँ ये अगर टॉयस की आप गल कर होर इस अलावा होर कि खर्चा यार महीने का यदा फूड का खर्चा साढ़ा आटा शेर आटा जो है वह तकरीबन चलता है 2 महीने वधिया 2 महीने चल जाता घट ही 2 महीने 2 महीने चल जाता है तकरीबन अपना शेर आटा तो है $15 का तो जोड़ा आटा है वह एक कहना एक ब्रांड है कंपनी का वह बोरा जो लेके आने तो वह है तकरीबन $130 $120 का तो यह 15 महीना की कटती है 1.5 महीना तो वह तुम देख लो खर्चा बट हूँ तो सल्यूशन आप लभ लिया वह हूँ मैं कॉस्को तो बोरा लेके आने लग पाया ये आटे का मतलब रोटी का तो उस तो अलावा हूँ रोटी के खाना की पसंद करती है यू मैडम चाहिए होंगे आ मखाने रोटी के उस तो बाद चिकन वगैरह होनएपल पंपकिन वगैरह हो वाटरमेलन खाती है ब्लूबेरीज खाती हैगी है तो होर की खाती है होर यह ऑलिव ऑयल खाती हैगी हनी इनू देना पैंदा नाल रोटी दे ते स्पेशल कोकोनट वाटर लिया के रखा है इनू डीहाइड्रेट करन लई ते उस तो अलावा रॉ फूड के उत्ते इनू पाया नहीं है नहीं तो ये महीने का महीने जिवें सानू टिफिन लगता इनू भी टिफिन लगता होगा क्योंकि रॉ फूड दे विच की हुंदा बाहर लोकी हैगे आ कई जिहड़े कि कुत्तियां दा टिफिन दिंदे हैगे ने ਉਹਦੇ ਵਿੱਚ ਬੀਫ ਲੰਗਸ ਹੋ ਗਏ ਹਾਰਟ ਹੋ ਗਿਆ ਜੀਭ ਹੋ ਗਈ ਖਰਗੋਸ਼ ਦੇ ਕੰਨ ਹੋ ਗਏ ਇੱਦਾਂ ਦੀਆਂ ਚੀਜ਼ਾਂ ਮਤਲਬ ਕੁੱਤਿਆਂ ਨੂੰ ਦਿੰਦੇ ਰਹਿੰਦੇ ਮੈਂ ਵੀ ਟਰਾਈ ਕੀਤਾ ਸੀ ਖਿਲਾਉਣ ਦੇ ਲਈ ਬਟ ਇਹਨੂੰ ਇੰਨਾ ਪਸੰਦ ਨਹੀਂ ਅਤੇ ਫਿਰ ਮੈਨੂੰ ਵੀ ਸੀਗਾ ਵੀ ਹਾਂ ਬੀਫ ਦੇ ਲੰਗਸ ਬੀਫ ਦਾ ਹਾਰਟ ਇਹ ਉਹ ਇਹ ਵਾਰ ਵਾਰ ਲੈ ਕੇ ਆਉਂਦਾ ਕੱਚਾ ਮੈਨੂੰ ਕੱਟ ਕੇ ਦੇਣਾ ਪੈਂਦਾ ਆਈ ਡੋਂਟ ਲਾਈਕ ਇਟ ਅਤੇ ਮੈਨੂੰ ਸੀਗਾ ਵੀ ਚੱਲ ਹੁਣ ਜਿਹੜੇ ਰੋਟੀ ਦੇ ਉੱਤੇ ਇਹ ਚੱਲਦੀ ਪਈ ਆ ਉਹੀ ਦੀ ਹੈ ਅਤੇ ਇਹ ਕੀ ਕਹਿੰਦੀ ਸੇਬ ਵਗੈਰਾ ਖਾਂਦੀ ਹੈਗੀ ਆ ਹਮੇਸ਼ਾ ਖੀਰਾ ਵਗੈਰਾ ਖਾਂਦੀ ਅਤੇ ਗਾਜਰ ਵਗੈਰਾ ਤਾਂ ਖਾਂਦੀ ਹਮੇਸ਼ਾ ਰੋਟੀ ਦੇ ਨਾਲ ਹੋਰ ਕੀ ਖਾਂਦੀ ਯਾਰ ਜਿਹੜਾ ਮੈਂ ਨਹੀਂ ਦੱਸਿਆ ਹੈਗਾ ਕੀ ਦੇਖਦੀ ਪਈ ਹੈ ਤੇਰੀ ਗੱਲ ਕਰਦੇ ਪਏ ਤੇਰੀ ਵੀਡੀਓ ਬਣਦੀ ਪਈ ਹੈ ਆਲਮੋਸਟ ਤਾਂ ਵੈਸੇ ਸਭ ਕੁਝ ਕਵਰ ਕਰ ਦਿੱਤਾ ਹਾਂ ਇਹ ਅਤੇ ਨਾਲੇ ਜਿਹੜਾ ਇਹਦਾ ਫੂਡ ਹੈਗਾ ਉਹ ਖਾਂਦੀ ਹੈ ਅਤੇ ਉਸ ਤੋਂ ਰੋਟੀ ਤਾਂ ਖਾਂਦੀ ਹੈ ਇਹਨੂੰ ਫਿਰ ਹੁਣ ਜੇ ਦੁਪਹਿਰੇ ਆਪਾਂ ਚਾਹ ਦੇ ਨਾਲ ਬਿਸਕੁਟ ਖਾਈਦੇ ਇਹਨੂੰ ਵੀ ਫਿਰ ਕੋਕੋਨਟ ਪਾਣੀ ਜਾਂ ਪਾਣੀ ਦੇ ਨਾਲ ਟਰੀਟਾਂ ਦੇਣੀਆਂ ਪੈਂਦੀਆਂ ਹੁੰਦੀਆਂ ਨੇ ਵੀ ਹਾਂ ਵੀ ਇਹ ਵਧੀਆ ਰਹੇ ਅਤੇ ਐਕਟਿਵ ਰਹੇ ਅਤੇ ਨਾਲੇ ਗੱਲ ਗੁੱਲ ਮੰਨਦੀ ਹੈਗੀ ਆ ਛੋਟੀ ਜਿਹੀ ਟਰੀਟ ਦੇ ਨਾਲ ਵਧੀਆ ਇਹ ਖਾ ਪੀ ਲੈਂਦੀ ਹੈਗੀ ਆ ਹੋਰ ਆਪਾਂ ਇਹਨੂੰ ਆਪਣਾ ਘਰ ਦਾ ਖਾਣਾ ਨਹੀਂ ਦੇਈਦਾ ਚਿਕਨ ਚੁਕਨ ਦੇ ਨਾਲ ਹੁਣ ਜਿਵੇਂ ਕੱਲ੍ਹ ਇਹਨੂੰ ਹੱਡੀਆਂ ਹੁੱਡੀਆਂ ਖਿਲਾਤੀਆਂ ਸੀਗੀਆਂ ਉਹ ਵੱਖਰੀ ਗੱਲ ਹੈ ਪਰ ਜ਼ਿਆਦਾਤਰ ਇਹ ਆਪਣੇ ਖਾਂਦੀ ਹੈ ਅਤੇ ਹੋਰ ਹੁਣ ਇਹਦੇ ਟੋਇਸ ਵਗੈਰਾ ਟੋਇਸ ਦਾ ਵੀ ਜਿਹੜਾ ਖਰਚਾ ਹੈਗਾ ਆ ਡਿਪੈਂਡ ਕਰਦਾ ਮਹੀਨੇ ਦੇ ਜਿੰਨਾ ਮਰਜ਼ੀ ਲਾ ਦਿਓ ਵੈਸੇ ਤਾਂ ਕੀ ਕਹਿੰਦੇ ਨੇ ਮਹੀਨੇ ਦਾ $100 ਦਾ ਰੱਖਿਆ ਹੋਇਆ ਆ ਤਕਰੀਬਨ 150 ਵੀ ਹਾਂ ਇਹਦੇ ਲਈ ਕੋਈ ਨਾ ਕੋਈ ਹੱਡੀ ਲਿਆਉਂਦੀ ਕੋਈ ਨਾ ਕੋਈ ਪੈਕਟ ਲਿਆਉਂਦਾ ਜਿਵੇਂ ਅੱਜ ਗਏ ਸੀਗੇ ਅਸੀਂ ਇਹਦੇ ਲਈ ਪੈਕਟ ਛੋਟਾ ਜਿਹਾ ਲਿਆਉਂਦਾ ਟਰੀਟਾਂ ਦਾ ਅਤੇ ਤਕਰੀਬਨ ਯੂਜਲੀ ਪਿਆ ਹੀ ਹੁੰਦਾ ਆ ਬਿਸਕੁਟ ਵੀ ਇਹਦੇ ਅਲੱਗ ਲਿਆ ਕੇ ਰੱਖੇ ਹੋਏ ਟਰੀਟ ਦੇ ਵਿੱਚ ਰੋਟੀ ਦੇ ਵਿੱਚ ਕਈ ਵਾਰ ਪਾ ਦਿੰਦੀ ਹੈ ਹੋਰ ਇਸ ਤੋਂ ਇਲਾਵਾ ਹੁਣ ਮੈਂ ਕੀ ਨਹੀਂ ਦੱਸਿਆ ਮਹੀਨੇ ਦਾ ਖਰਚਾ ਇਹਦਾ ਇਹੀ ਆ ਤੁਸੀਂ ਦੇਖ ਲਓ ਆਪਣਾ ਵੈਟਨਰੀ ਦੇ ਜੇ ਤੁਸੀਂ ਗਏ ਤਾਂ ਆ
ਤੇ ਜੇ ਤੁਸੀਂ ਕੀ ਕਹਿੰਦੇ ਨੇ ਇਹਦੇ ਲਈ ਟੋਇਸ ਵਗੈਰਾ ਲੈ ਕੇ ਆਉਂਦੇ ਰੋਟੀ ਖਤਮ ਹੋ ਗਈ ਤਾਂ ਆ ਉਸ ਤੋਂ ਬਾਅਦ ਦੇ ਵਿੱਚ ਜੇ ਡਾਕਟਰ ਦੇ ਗਏ ਜਿਵੇਂ ਇਹ ਮਾੜੀ ਮੋਟੀ ਖਾਇਕ ਵਗੈਰਾ ਕਰਦੀ ਖੁਰਕਦੀ ਰਹਿੰਦੀ ਹੈਗੀ ਆ ਤਾਂ ਕਈ ਵਾਰ ਦਿਖਾਤਾ ਤਾਂ ਆ ਬਾਕੀ ਇਹਨਾਂ ਦਾ ਉਹ ਹੋ ਗਿਆ ਪੱਟਾ ਵਗੈਰਾ ਪੱਟਾ ਵਗੈਰਾ ਹੋ ਗਿਆ ਉਹ ਲਾ ਕੇ ਰੱਖਣਾ ਜ਼ਰੂਰੀ ਹੈਗਾ ਆ ਤੇ ਬਾਕੀ ਇਹਨਾਂ ਦੀ ਕੌਮ ਵਗੈਰਾ ਹੋ ਗਿਆ ਹਾਂ ਕੰਘੀ ਵਗੈਰਾ ਇਹਦੇ ਕਰਨੀ ਪੈਂਦੀ ਆ ਹੋਰ ਘਰ ਦੇ ਵਿੱਚ ਕੀ ਪ੍ਰੋਬਲਮ ਆ ਰਹੀ ਹੈ ਜੇ ਕੁੱਤਾ ਰੱਖਣਾ ਇਹ ਚੀਜ਼ਾਂ ਧਿਆਨ ਰੱਖਣ ਵਾਲੀਆਂ ਹੈਗੀਆਂ ਨੇ ਤੁਹਾਡੇ ਜੇ ਹੁਣ ਘਰ ਦੇ ਵਿੱਚ ਲੈ ਕੇ ਆਉਂਦੇ ਸਭ ਤੋਂ ਪਹਿਲਾਂ ਤਾਂ ਇਹਨੂੰ ਟਾਈਮ ਦੇਣਾ ਪੈਂਦਾ ਮੈਂ ਇਹ ਸੋਚ ਲਿਆ ਸੀਗਾ ਵੀ ਹਾਂ ਲਿਆਵਾਂਗੇ ਵਧੀਆ ਫਨ ਕਰਾਂਗੇ ਇੰਜੋਏ ਕਰਾਂਗੇ ਬਟ ਜਦ ਲੈ ਕੇ ਆਏ ਆ ਤੇ ਜਿਹੜੀਆਂ ਪ੍ਰੋਬਲਮ ਬਾਅਦ 'ਚ ਆਈਆਂ ਉਹ ਵੱਖਰੀਆਂ ਨੇ ਹੁਣ 6 ਵਜੇ 7 ਵਜੇ 8 ਵਜੇ ਆਪਦਾ ਕੰਬਲ 'ਚੋਂ ਨਿਕਲਣ ਦਾ ਜੀ ਨਹੀਂ ਕਰਦਾ ਹੁੰਦਾ ਇਹਨੂੰ ਜੇ ਟੱਟੀ ਆ ਜਾਂਦੀ ਇਹਨੂੰ ਬਾਅਦ ਜ਼ਰੂਰ ਲੈ ਕੇ ਜਾਣਾ ਪੈਂਦਾ ਹੈ ਠੀਕ ਹੈ ਇਹ ਤਾਂ ਚਲੋ ਵੱਖਰੀ ਗੱਲ ਹੈਗੀ ਆ ਹੁਣ ਇਹਨੂੰ ਆਪਣੇ ਹਿਸਾਬ ਨਾਲ ਹੀ ਅਸੀਂ ਕਰ ਲਿਆ ਵੀ ਭਾਈ ਜਦੋਂ ਅਸੀਂ ਉੱਠ ਗਏ ਉਦੋਂ ਹੀ ਲੈ ਕੇ ਜਾਣਾ ਤੇ ਤੂੰ ਹੁਣ ਆਪਣਾ ਕੰਟਰੋਲ ਆਪਣੇ ਆਪ ਹੀ ਕਰ ਤੇ ਹੁਣ ਇਹ ਆਪਣੇ ਆਪ ਕਰਦੀ ਨਹੀਂ ਵਧੀਆ ਮਤਲਬ ਜਦ ਜਾਣਾ ਹੁੰਦਾ ਇਹ ਬਾਹਰ ਉਦੋਂ ਦੱਸ ਦਿੰਦੀ ਹੈ ਤੇ ਫਿਰ ਲੈ ਜਾਈਦਾ ਆ ਘਰ ਦੇ ਵਿੱਚ ਕੋਈ ਗੰਦ ਨਹੀਂ ਕੋਈ ਕੁਛ ਨਹੀਂ ਵੀ ਥਾਂ ਥਾਂ ਬਾਥਰੂਮ ਕੀਤਾ ਜੇ ਇਹ ਉਹ ਇੱਦਾਂ ਦਾ ਕੁਛ ਪ੍ਰੋਬਲਮ ਨਹੀਂ ਹੈਗੀ ਜਦੋਂ ਜਾਣਾ ਹੁੰਦਾ ਲੱਤ ਲੁੱਤ ਮਾਰਦੀ ਆ ਬੋਲਦੀ ਆ ਵੀ ਹਾਂ ਭਾਈ ਲੈ ਕੇ ਜਾਓ ਤੇ ਫਿਰ ਇਹਨੂੰ ਲੈ ਕੇ ਜਾਂਦੇ ਬਾਹਰ ਤੇ ਉਸ ਤੋਂ ਇਲਾਵਾ ਸ਼ੁਰੂ ਸ਼ੁਰੂ ਦੇ ਵਿੱਚ ਤਾਂ ਪ੍ਰੋਬਲਮ ਇਹਨੇ ਕ੍ਰੀਏਟ ਕੀਤੀ ਸੀਗੀ ਤੇ ਹੁਣ ਜਿਵੇਂ ਹੁਣ ਸਾਡੇ ਕੋਲ ਘਰ ਵੱਡਾ ਹੈਗਾ ਆ ਤਾਂ ਕਰਕੇ ਵਧੀਆ ਕੋਈ ਦਿੱਕਤ ਨਹੀਂ ਬੈਕ ਯਾਰਡ ਫਰੰਟ ਯਾਰਡ ਦਾ ਤੇ ਜੇ ਘਰ ਛੋਟਾ ਹੋਵੇ ਉਦੋਂ ਪ੍ਰੋਬਲਮ ਹੈਗੀ ਹੈ ਵੀ ਹਾਂ ਕਿੱਥੇ ਰੱਖਣਾ ਇਹਨੂੰ ਬਾਹਰ ਲੈ ਕੇ ਜਾਣਾ ਇਹਨੂੰ ਬਾਕੀ ਇਹਦੇ ਫਰੈਂਡਾਂ ਨਾਲ ਮਿਲਾਉਣਾ ਆਂਢ ਗੁਆਂਢ ਦੇ ਕੁੱਤਿਆਂ ਨਾਲ ਮਿਲਾਉਣਾ ਫਿਰ ਇਹਨੂੰ ਡੋਗ ਪਾਰਕ ਲੈ ਕੇ ਜਾਣੀ ਇੰਸਟਾਗ੍ਰਾਮ ਦੇ ਉੱਤੇ ਤੁਸੀਂ ਜੇ ਨਹੀਂ ਐਡ ਹੈਗੇ ਤਾਂ ਉੱਥੇ ਐਡ ਹੋ ਜਾਓ ਉੱਥੇ ਮੈਂ ਵੀਡੀਓ ਵੀ ਪਾਈ ਹੋਈ ਹੈ ਡੋਗ ਪਾਰਕ ਦੀ ਨਿਮੋ ਦੇ ਲਈ ਰੀਲ ਪਾਈ ਹੋਈ ਹੈ ਵੀ ਕਿੱਦਾਂ ਡੋਗ ਪਾਰਕ ਦੇ ਵਿੱਚ ਤੁਸੀਂ ਲੈ ਕੇ ਜਾਂਦੇ ਤਾਂ ਕੀ ਹਿਸਾਬ ਕਿਤਾਬ ਹੁੰਦਾ ਹੈ ਅਤੇ ਹੋਰ ਯਾਰ ਬਾਕੀ ਕੁੱਤੇ ਵਾਂਗੂ ਨਹੀਂ ਵੱਢਦੀ ਵੁੱਢਦੀ ਹੈ ਅਤੇ ਵਧੀਆ ਹੈ ਹੋਰ ਸੁਣੀ ਸਭ ਕੁਛ ਐਡ ਔਨ ਕਰਨਾ ਥੱਲੇ ਮੈਂ ਇੱਕ ਗਰੁੱਪ ਦਾ ਲਿੰਕ ਪਾ ਦਿੰਦਾ ਹੈਗਾ ਆਪਣੇ ਵਟਸਐਪ ਗਰੁੱਪ ਦਾ ਤੁਸੀਂ ਉਹਦੇ ਵਿੱਚ ਐਡ ਹੋ ਕੇ ਗੱਲਾਂ ਬਾਤਾਂ ਮਾਰ ਸਕਦੇ ਹਾਂ ਇੱਥੇ ਕੈਨੇਡਾ ਦਾ ਗਰੁੱਪ ਹੈਗਾ ਜੇ ਕਿਸੇ ਨੂੰ ਹੈਲਪ ਚਾਹੀਦੀ ਹੈਗੀ ਤਾਂ ਤੁਸੀਂ ਇੱਕ ਦੂਜੇ ਨਾਲ ਕੰਟੈਕਟ ਕਰ ਸਕਦੇ ਹੋ ਬਾਕੀ ਇਸ ਤੋਂ ਇਲਾਵਾ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਸਭ ਤੋਂ ਜ਼ਰੂਰੀ ਹੈਗਾ ਕਿਉਂਕਿ ਆਪਣੇ 1 ਲੱਖ ਸਬਸਕ੍ਰਾਈਬਰ ਜਿਹੜੇ ਹੈਗੇ ਆ ਉਹ ਹੋਣੇ ਜ਼ਰੂਰੀ ਹੈਗੇ ਨੇ ਅਤੇ ਫਿਰ ਉਸ ਤੋਂ ਬਾਅਦ ਹੀ ਫਾਇਦਾ ਆ ਵੀ ਨਿੰਮੋ ਨੂੰ ਮੈਂ ਇੰਡੀਆ ਲੈ ਜਾਣਾ ਹੋਰ ਤਾਂ ਕੁਛ ਖਾਸ ਨਹੀਂ ਇਹਨੇ ਇੱਦਾਂ ਬਹਿ ਜਾਣਾ ਕਈ ਕਿਸੇ ਵੀ ਬੰਦੇ ਨਾਲ ਇਹਨੇ ਬੈਠਾ ਹੋਵੇ ਨਾ ਇਹਨੇ ਢੋ ਲਾ ਕੇ ਬਹਿਣਾ ਆਰਾਮ ਨਾਲ ਹੋਰ ਨਹੀਂ ਕੋਈ ਸਾਊ ਹੈਗੀ ਸਾਊ ਆ ਵਧੀਆ ਹੈ ਹੈ ਨਿੰਮੋ ਇੱਧਰ ਨੂੰ ਕਰੋ ਆ ਜਾ ਇੱਧਰ ਕਮਾ ਚਲੋ ਆ ਜਾ ਵੈਸੇ ਸੁਣਦੀ ਹੈਗੀ ਵਧੀਆ ਪੰਜਾਬੀ ਦੇ ਵਿੱਚ ਬਾਹਰ ਵੀ ਜਾਣਾ ਹੋਵੇ ਪਹਿਲਾਂ ਆਰਾਮ ਨਾਲ ਬੈਠੀ ਰਹਿੰਦੀ ਹੈ ਫਿਰ ਜਦੋਂ ਨੂੰ ਕਹੋ ਗੋ ਚਿਹਰੀ ਆਉਂਦੀ ਹੈ ਉਹ ਵੀਡੀਓ ਬਣਾਈ ਸੀਗੀ ਉਹ ਫਿਰ ਡਿਲੀਟ ਹੋ ਗਈ ਉਹਨਾਂ ਦੇ ਭਾਈ ਨੇ ਔਨ ਨਹੀਂ ਕੀਤੀ ਪਤਾ ਤੁਹਾਨੂੰ ਫਿਰ ਨਿੰਮੋ ਬਾਹਰ ਚਲੀ ਕਿਉਂ ਚਲੀ ਬਾਹਰ ਚਲੀ ਆ ਜਾ ਅੰਚ ਚਲੀ ਬਾਹਰ ਆ ਜਾ ਆ ਦੇਖੋ ਵਿਚਾਰੀ ਆ ਹੱਡੀ ਇੱਥੇ ਵੱਜੀ ਆ ਮਾੜੀ ਹੱਡੀ ਵੱਜੀ ਆ ਦੇ ਲਓ ਆ ਬਾਲ ਝੜ ਗਏ ਆ ਇਹ ਜਿਹੜੇ ਹੈਗੇ ਵਾਲ ਇਸ ਵੇਲੇ ਜਿਹੜੇ ਇੱਥੇ ਪਏ ਸੀ ਉਹ ਆ ਜਿਹੜੇ ਉਹ ਥੱਲੇ ਡੇਗੇ ਉਹ ਅਲੱਗ ਆ ਸੋ ਆਹ ਤਕਰੀਬਨ ਪ੍ਰੋਬਲਮ ਆਉਂਦੀਆਂ ਨੇ ਹੋਰ ਤਾਂ ਕੁਛ ਨਹੀਂ ਹੈਗਾ ਬਾਕੀ ਤਾਂ ਸਾਰਾ ਠੀਕ ਹੈ ਹੋਰ ਜਦ ਬਾਹਰ ਜਾਣਾ ਹੁੰਦਾ ਉਹਨੇ ਇੱਦਾਂ ਇਹ ਬਾਹਰ ਕਹਿ ਦਿੰਦੀ ਆ ਹਾਂ ਬਾਹਰ ਜਾਣਾ ਆ ਅਤੇ ਫਿਰ ਇਹਦੇ ਕੀ ਕਹਿੰਦੇ ਨੇ ਸਪੈਸ਼ਲ ਜਿਹੜਾ ਇਹਦਾ ਪੱਟਾ ਹੈਗਾ ਆਹ ਵਾਲਾ ਆਹ ਲਗਾਉਣਾ ਪੈਂਦਾ ਆ ਅਤੇ ਇਹ ਵਾਲਾ ਪੱਟਾ ਲਾਉਣ ਦਾ ਆਹ ਦੇਖੋ ਲੱਤ ਵੀ ਮਾਰਦੀ ਹੈ ਜੇ ਨਹੀਂ ਨਾ ਜਾਂਦੇ ਆਹ ਦੇਖੋ ਲੱਤ ਮਾਰਦੀ ਆ ਵੀ ਚੱਲ ਚਲੀਏ ਇੱਕ ਬਾਲਟੀ ਇਹਦੀ ਉਹ ਪਈ ਕੌਲੀਆਂ ਅਤੇ ਇੱਕ ਕੌਲੀ ਇਹਦੀ ਆਹ ਪਈ ਆ ਅਤੇ ਬਾਕੀ ਫੂਡ ਫਾਲੇ ਦਾ ਸਮਾਨ ਆਇਆ ਪਿਆ ਸਿੱਟ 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 ਇਹ ਥੋੜ੍ਹੀ ਦਬਕੇ ਨਾਲ ਚੱਲਦੀ ਹੈ ਪਹਿਲਾਂ ਵੀ ਕੀ ਕਹਿੰਦੇ ਨੇ ਵੀਡੀਓ ਇੱਦਾਂ ਹੋਈ ਨਾ ਉਹ ਚਲੀ ਨਿੰਮੋ ਇੱਧਰ ਆਓ ਸਿੱਟ ਨਿੰਮੋ ਸਿੱਟ ਸਿੱਟ ਖੋਲੋ ਤੁਰ ਸਿੱਟ ਤੁਹਾਡੀ ਨਹੀਂ ਗੱਲ ਮੰਨੀ ਮੇਰੀ ਗੱਲ ਮੰਨੂਗੀ ਸਟੇ ਦੋ ਜੀ ਇੱਦਾਂ ਇਹਨੇ ਜਾਣਾ ਆ ਇੱਥੇ ਬਾਥਰੂਮ ਬੂਥਰੂਮ ਕਰ ਦੇਣਾ ਆ ਵਧੀਆ ਮਤਲਬ ਬਾਹਰ ਜਾਣਾ ਬਾਥਰੂਮ ਬੂਥਰੂਮ ਕਰਨਾ ਉਹ ਗੁਆਂਢੀਆਂ ਦੇ ਉੱਥੇ ਟੋਇਲਟ ਕਰਦੀ ਹੁੰਦੀ ਹੈ ਅਤੇ ਆਹ ਦੇਖੋ ਆਹ ਵੀ ਖਰਚਾ ਹੈਗਾ ਸੱਚ ਜਦੋਂ ਵੀ ਇਹ ਬਾਹਰ ਟੱਟੀ ਕਰ ਦਿੰਦੀ ਹੈ ਤਾਂ ਸਾਨੂੰ ਇਹਦੇ ਨਾਲ ਚੱਕਣੀ ਪੈਂਦੀ ਹੈ ਅਤੇ ਨਹੀਂ ਤਾਂ ਜਿੱਥੇ ਵੀ ਜਾਣਾ ਹੈਗਾ ਇਹਦਾ ਲਿਫਾਫਾ ਇੱਕ ਹੁੰਦਾ ਆ ਟੋਇਲਟ ਵਾਲਾ ਉਹ ਹਮੇਸ਼ਾ ਨਾਲ ਕੈਰੀ ਕਰਨਾ ਪੈਂਦਾ ਆ ਅਤੇ ਬਸ ਦੈਟਸ ਆਲ ਅਤੇ ਇਹ ਮੇਰੀ ਗੱਡੀ ਹੈਗੀ ਹੈ ਅਤੇ ਇਹ ਨਿੰਮੋ ਦੇ ਲਈ ਰੱਖੀ ਹੋਈ ਹੈ ਮੈਂ ਗੱਡੀ ਵੀ ਹਾਂ ਕਈ ਵਾਰ ਜੇ ਇਹਨੂੰ ਬਾਹਰ ਲੈ ਕੇ ਜਾਣਾ ਪੈਂਦਾ ਆ ਤਾਂ ਵਧੀਆ ਹੈ ਨਿੰਮੋ ਚਲੋ ਅੰਦਰ ਕਮ ਔਨ ਲੈਟਸ ਗੋ ਬਸ ਆਹ ਦੇਖੋ ਅੰਦਰ ਵੀ ਚੱਲ ਜਾਂਦੀ ਹੈ ਪਰ ਹੁਣ ਤਾਂ ਨਹੀਂ ਗੱਲ ਬਣਦੀ ਸ਼ਰਾਰਤੀ ਹੋ ਗਈ ਹੈ ਚਲੋ ਚਲੋ ਅੰਦਰ
आज बार कमन पूछ देखो कि बहर आती है चलो चलो जी आप वीडियो कर दें इत खत्म बाकी हो वधिया लगी होगी सारे ने लाइक कर दो जरूर ते बाकी सारी इनफॉरमेशन आपसे दे दी होगी ते बस इदा ही है बाकी एदियां होर वीडियो वूडियो दे लई इहदा इंस्टाग्राम उंस्टाग्राम मैं बनाया नहीं हैगा इन्ना बेला नहीं हैगा मैं ते बाकी तुसी मेरे इंस्टाग्राम ते जरूर आके तुसी मैनूं फॉलो करके देख सकदे हो ठीक है जी बाकी यही हिसाब था वा है ना निमो वधिया एंजॉय कर सारे नूं बाय कह दे कम ऑन नहीं है जी चलो जी Mm-hmm.